ਵੈਲਕਮ ਗਾਇਸ, ਸਵਾਗਤ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਆਪਣੀ ਬਾਈਕ ਦੀ ਆਵਾਜ਼ ਨੂੰ ਕਿਵੇਂ ਚੇਂਜ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਦਾ ਕਿ ਇਹ ਹੀਰੋ ਹੋਂਡਾ ਬਾਈਕ ਹੈ CD ਡੀਲਕਸ ਬਾਈਕ ਤੇ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹਦੀ ਸਿੰਪਲ ਆਵਾਜ਼ ਸੁਣਾ ਦਿੰਦਾ ਵਾਂ। ਸੋ ਗਾਇਸ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆ ਇਹਦੀ ਕੁਝ ਨੋਰਮਲ ਆਵਾਜ਼। ਜਿਵੇਂ ਕਿ ਤੇ ਹੁਣ ਮੈਂ ਤੁਹਾਨੂੰ ਦੱਸਣਾ ਵਾ ਕਿ ਮੋਡੀਫਾਈ ਹੋਣ ਤੋਂ ਬਾਅਦ ਇਸ ਦੀ ਆਵਾਜ਼ ਕਿਸ ਤਰ੍ਹਾਂ ਦੀ ਹੋਵੇਗੀ। ਦੇਖ ਸਕਦੇ ਹੋ ਇਸ ਦੀ ਆਵਾਜ਼ ਚੇਂਜ ਹੋ ਚੁੱਕੀ ਹੈ। ਸੋ ਹੁਣ ਮੈਂ ਤੁਹਾਨੂੰ ਦੱਸਣਾ ਵਾ ਕਿ ਅਸੀਂ ਇਸ ਦੀ ਆਵਾਜ਼ ਕਿਵੇਂ ਚੇਂਜ ਸਭ ਤੋਂ ਪਹਿਲਾਂ ਬੰਦ ਕਰ ਲਈਏ। ਸੋ ਸਟਾਰਟ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਨੂੰ ਦੇਖਣ ਲਈ। ਸੋ ਗਾਇਸ, ਜਿਵੇਂ ਕਿ ਦੇਖ ਸਕਦੇ ਹੋ, ਇਹ ਆ ਸਾਡੀ ਬਾਈਕ। ਸੋ ਸਭ ਤੋਂ ਪਹਿਲਾਂ ਇਹ ਟਰਿਕ ਮਤਲਬ ਵੀ ਕਰਦੀ ਸਾਰਿਆਂ ਦੇ ਵਰਕ ਆ, ਪਰ ਜਿਹੜੀ ਚੀਜ਼ ਨੂੰ ਅਸੀਂ ਕਰਨਾ ਵਾ ਉਹ ਸਿਰਫ ਕਈ ਬਾਈਕਸ ਦੇ ਹੁੰਦੀ ਆ। ਅਸੀਂ ਕਰਨਾ ਸਿੰਪਲੀ ਇਹ ਆ ਕਿ ਆਪਣੀ ਬਾਈਕਸ ਦੇ ਇੱਧਰਲੀ ਸਾਈਡ 'ਤੇ ਇਸ ਤਰ੍ਹਾਂ ਦੀ ਇੱਕ ਨਾਲੀ ਲੱਗੀ ਹੁੰਦੀ ਆ। ਇਸ ਨਾਲੀ 'ਤੇ ਇੱਥੇ ਇੱਕ ਪਿੰਨ ਲੱਗੀ ਹੁੰਦੀ ਆ। ਅਸੀਂ ਇਸ ਪਿੰਨ ਨੂੰ ਇਸ ਤਰ੍ਹਾਂ ਕੁਝ ਪੁੱਟ ਦੇਣਾ ਹੈ, ਥੱਲੇ ਹੋ ਗਈ, ਅਤੇ ਫਿਰ ਅਸੀਂ ਥੋੜ੍ਹਾ ਜਿਹਾ ਪ੍ਰੈਸ਼ਰ ਲਗਾ ਕੇ ਇਸ ਨੂੰ ਪੁੱਟ ਦੇਣਾ ਹੈ। ਮੈਂ ਤੁਹਾਨੂੰ ਕਰਕੇ ਦਿਖਾਉਣਾ। ਆਹ ਦੇਖੋ ਗਾਇਸ, ਨਾਲੀ ਅਸੀਂ ਪੁੱਟ ਲਈ ਆ। ਸੋ ਪੁੱਟਣ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਵੀ ਲਾ ਸਕਦੇ ਜੇ। ਸੋ ਬਸ ਇੰਨਾ ਕੰਮ ਕਰਨਾ ਅਤੇ ਤੁਹਾਡੀ ਆਵਾਜ਼ ਚੇਂਜ ਹੋ ਗਈ। ਇਹਦਾ ਮੇਨਲੀ ਕੰਮ ਕੀ ਹੁੰਦਾ ਵਾ ਕਿ ਇੰਜਨ ਤੋਂ ਸਾਇਲੈਂਸਰ ਤੱਕ ਹਵਾ ਪਹੁੰਚਾਉਂਦਾ ਵਾ। ਕਿ ਇਹਦਾ ਉੱਦਾਂ ਬੈਨੀਫਿਟ ਤਾਂ ਕੋਈ ਨਹੀਂ ਆ, ਅਤੇ ਥੋੜ੍ਹਾ ਬਹੁਤ ਨੁਕਸਾਨ ਹੈਗਾ। ਮੈਂ ਇਹਨੂੰ ਰਿਕਮੈਂਡ ਨਹੀਂ ਕਰਦਾ, ਪਰ ਤੁਸੀਂ ਇੱਕ ਵਾਰ ਟਰਾਈ ਕਰਨਾ ਚਾਹੋ ਤਾਂ ਜ਼ਰੂਰ ਕਰ ਸਕਦੇ ਹੋ। ਅਤੇ ਫਿਰ ਮੈਂ ਤੁਹਾਨੂੰ ਆਵਾਜ਼ ਸੁਣਾ ਦਿੰਦਾ ਵਾਂ ਇੱਕ ਵਾਰ। ਅਤੇ ਜਿਵੇਂ ਕਿ ਦੇਖ ਸਕਦੇ ਹੋ, ਆ ਸਾਡੀ ਬਾਈਕ ਦਾ ਸਾਊਂਡ। ਸੋ ਕਰਦੇ ਆ ਬੰਦ। ਜੇ ਤੁਹਾਨੂੰ ਸਾਊਂਡ ਵਧੀਆ ਲੱਗਾ ਤਾਂ ਲਾਈਕ ਕਰਿਓ, ਅਤੇ ਬਾਈਕਸ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਥੈਂਕ ਯੂ ਟੂ ਆਲ।